ਵੱਖੀਓਂ ਕੂੰਦੇ ਸੀ ਚਾਚੇ ਤਾਏ ਤੇ ਕਦੀ ਗੱਲ ਨਹੀਂ ਕੀਤੀ ਡਰਦਿਆਂ ਨੇ। ਗੁੱਡ ਮਾਰਨਿੰਗ ਦੇ ਟਾਈਮ ਤੋਂ ਗਾਲਾਂ ਚੱਲਦੀਆਂ ਸੀ ਤੇ ਪੂਰਾ ਚੰਡ ਕੇ ਰੱਖਿਆ ਘਰਦਿਆਂ ਨੇ। ਜਿਹੜੇ ਘੁਲਦੇ ਆਏ ਰੱਸਿਆਂ ਨਾਲ ਉਹਨਾਂ ਦੇ ਛਾਲੇ ਨਹੀਂ ਪੈਂਦੇ ਸਟਰਾਈਪਾਂ ਨਾਲ। ਸਾਰਾ ਕੋਈ ਹਿਸਾਬ 'ਚ ਕਰਨਾ ਆਉਂਦਾ। ਜਿਹੜੇ ਜੈਨ ਡੋਰੀਆਂ ਕੱਸਦੇ ਰਹੇ ਲਮਕ ਲਮਕ ਕੇ ਪਾਈਪਾਂ ਨਾਲ। ਕੱਲੀ ਤੁੱਕਿਆਂ ਨਾਲ ਗੱਲ ਨਹੀਂ ਬਣਦੀ ਤੇ ਜ਼ੋਰ ਵੀ ਚਾਹੀਦਾ ਲੱਤਾਂ 'ਚ। ਕਈ ਛੱਡੀ ਤੇ ਸਟੇਅਰਿੰਗ ਫੜ ਲਿਆ, ਕਦੀ ਲੀਕਾਂ ਨਹੀਂ ਵੇਖੀਆਂ ਹੱਥਾਂ 'ਚ। ਉਹਦਾ ਤੱਕ ਕੇ ਆਸਰਾ ਜਿੱਧਰ ਨੂੰ ਤੁਰੇ ਤੇ ਛੇਤੀ ਰਿਵਰਸ ਨਹੀਂ ਕੀਤਾ। ਮਾੜੇ ਟਾਈਮਾਂ ਦੀਆਂ ਕਦੀ ਸਟੋਰੀਆਂ ਨਹੀਂ ਪਾਈਆਂ ਤੇ ਦੂਜਾ ਆਪਣੇ ਆਪ ਤੇ ਕਦੀ ਤਰਸ ਨਹੀਂ ਕੀਤਾ।